शरदा कर सेव दे गुर पारे उतारन हारा, जो शरदा कर सेव दे गुर पारे उतारन हारा। Thank you.
साथ फिरे ओलिए सात समुंदरन। लोक गयो पर लोक गवायो, बास कियो बिखियान सो बैठ के, ऐसे ऐसे सो बैस बितायो। साच कहो सुन ले हो सबे, साच कहो सुन ले हो सबे। जिन प्रेम कियो, जिन प्रेम कियो, जिन प्रेम कियो, जिन प्रेम कियो, तिन ही प्रभ पायो, तिन ही प्रभ पायो, तिन ही प्रभ पायो, तिन ही प्रभ पायो। जिन प्रेम कियो, जिन प्रेम कियो, जो शरदा कर सेव दे गुर पार उतारन हार, जो शरदा कर सेव दे गुर पार उतारन हार। सुंदर कुलीन चतर पावे इन गुण होण, अत सुंदर कुलीन चतर, मुख ज्ञानी तनवंत। और फैसला की दिता, मृतक कहिए नानका, तक कहिए नानका, जे प्रीत नाही भगवंत। जो शरदा कर सेव दे गुर पार उतारन हार, जो शरदा कर सेव दे गुर पारे उतारन। गुरु गोबिंद सिंह महाराज, मेरे सतगुर सच्चे पातशाह जी दियां उच्चारण कीतियां हुईयां ए पंक्तियां, जिदे विच धन गुरु गोबिंद सिंह महाराज सतगुर सच्चे पातशाह कह रहे ने, वाहिगुरु नाम जहाज है चढ़े सो उतरे पार, जो शरदा कर सेम दे गुर पार उतारन हार। धन गुरु गोबिंद सिंह महाराज कहते, भाई वाहेगुरु नाम जहाज है चढ़े सो उतरे पार,
अगे शर्त रखी है जो शरदा कर सेम दे गुरपार उतारण हार। एक बेनती है सत्संगियो, कई बारी बंदा घर बैठे एक दो पाठ जपजी साहब दे करे गुरद्वारे जावे ते अपने मन च भुलेखा रखिया हुंदा बंदे ने कि मैं ते गुरु ते बड़ी शरदा रखण वाला वा, मेरे वर्गा शरदावान कोई नहीं। पर आओ अज दे दिमान दे विच अपने मन नू शरदा दी एक खास निशानी दसी है, जिहड़ा रोजाना एक पाठ दो पाठ जपजी साहब भी करे गुरद्वारे भी जावे मुबारक के कोई गलत नहीं। पर जिसनू धन कलगी धर पिता तुट के अपने दरों घरों शरदा दी दात दे देन, उस बंदे दी एक खास निशानी हुंदी। जे खास निशानी वो पता की, शरदा वाला मनुख दुनिया विच विचरदे होए अपने गुरु नू एक नंबर ते रखदा है ते दुनिया नू दूजे नंबर ते। सारे आखो सतनाम। गुरु नू एक नंबर ते दुनिया नू दूजे नंबर ते रखदा है। जे मैं सिद्धी भाषा दे विच सिद्धे लफ्जां च बोलां, दुनिया वल पिठ ते मुख अपने गुरु वल रखदा है। आखो वाहिगुरु वाहिगुरु, मुख अपने गुरु वल रखदा है, गुरु वल प्यारे। मैं कई बारी बड़ा हैरान हुन्ना, राम राय ने आके किथे मार खादी, किथे राम राय ने भी ऐसे जगह ते आके मार खा ली कि जदों औरंगजेब ने पुछया राम राय नू कि गुरु नानक साहब ने ये पंक्तियां उचारण कीतियां ने, मिट्टी मुसलमान की पेड़े पई कुम्हार, ये मुसलमान की मिट्टी क्यों लिखे है। उस वेले जदों राम राय ने वेख्या कि मेरा इन्ना सत्कार, जे मैं इत्थे कह दिता मिट्टी मुसलमान की ही लिखिया है ते मेरा सत्कार इन्हें करना कोई नहीं, ते उस वेले राम राय ने की कीता प्यारेओ, गुरु वलों पिठ कर लई ते दुनिया वल मुख कर लिया मुख, ते की कह दिता औरंगजेब नू। राम राय कहन लगे औरंगजेब नू, भाई इत्थे गुरु नानक साहब ने मिट्टी मुसलमान की नहीं लिखिया, मिट्टी बेईमान की लिखी है। आखो सतनाम। मिट्टी बेईमान की लिखी है। गुरबाणी दे विच गुरु नानक दी रचना दे विच गुरु नानक दी बाणी दे विच जदों ए फर्क पाया, जदों धन गुरु हर राय साहब सतगुर सच्चे पातशाह जी नूं पता लगा इस गल दा, ते महाराज ने आखिया साढ़े मथे नहीं लगना। हखो सतनाम। किथे आके मार खादी, इसे जगह ते कि दुनिया नू एक नंबर ते रखिया ते गुरु नू दो नंबर ते। शरदा वाले दी पहली निशानी ओ गुरु नू एक नंबर ते ते दुनिया नू दो नंबर ते रखदा। हखो सतनाम। चार संस्कार होंदे ने साढ़े जीवन दे विच, चार जेड़ा शरदा वाला मनुख चारे संस्कारां दे विच अपने गुरु नू एक नंबर ते रखदा है, गुरु नू पहल देंदा हर काम दे विच। पहला साढ़े जीवन दे विच आउंदा है जी जन्म संस्कार। जन्म संस्कार जदों गुरमुख मां नू ए आस बजदी है ना कि मेरे घर ए तां औलाद होण वाली है, जदों उन्हों ए आस बजे गुरमुख मां उस दिन तो अपना नितनेम बधा देंदी है। हखो वाहिगुरु, अपना नितनेम बधा देंदी है ते उस दिन तो अरदासां करदी है, दातिया अपने दरों घरों कोई बख्शी होई रूह भेजी, ओ रूह भेजी जेड़ी जन्म लैण तो बाद होश संभालदिया हाथ विच माला फड़े। हखो वाहिगुरु, ते दूजी रूह ना भेजी। गुरमुख मां जदों एहो जिहा समा बनदा अपना नेम वधा देंदी है, ते जदों किते बच्चे दा जन्म होवे ते उस वेले गुरमुख माता पिता दे मन दे विच एहो ही रीज हुंदी है कि किसे गुरमुख प्यारे नू लब्बां ते जेड़ी शहद दी गुड़ती है ओ भी किसे गुरसिख दे हत्थों दवावां। आखो सतनाम। आप ही ना दवां ते जेड़ा गुरमुख है ओ जदों किसे बच्चे नूं इदां शहद दी गुड़ती देण दे लई जावे, शहद दी शीशी दे विच जां शहद दी कोली दे विच जदों उंगली नूं डुबाउंदा पहली पौड़ी पढ़ के
अरदास करके उंगली नू डबो के बच्चे दी रसना ते अपनी उंगली दे नाल ववे नू कन्ना वा लिख देंदा हखो वाहेगुरू वा लिख देंदा। उस तो बाद फिर उंगली डबोंदा फिर पहली पौड़ी पढ़दा ते फिर हाहे नू हे लिख देंदा। इसे तरह गगे नू गूर आरे नू रू लिख के पहली खुराक बच्चे दे अंदर वाहेगुरु शब्द दी भेज देने हखो सतनाम गुरमुख माता पिता। ते एक बेनती जे सत संगियो तुसी आप सोजी वाले बैठे जे जे किते इस काम नू करन दे विच शरदा होवे माता पिता दी पहली खुराक अपने बच्चे दे अंदर शरदा दे नाल जदों वाहेगुरु शब्द दी भेजणगे ओ कदी भी बच्चा दूसरे पासे जाण वाला नहीं निकलेगा हखो सतनाम गुरमुख ही निकलेगा। गुरमुख प्यारे गुरमुख जन्म संस्कार दे विच भी गुरु नू एक नंबर ते एक नंबर ते। कई थावां ते दास वेखदा मन फिर रोंदा रोंदा। कई थावां ते बच्चे दा जन्मदिन होवे ते उस वेले कई मीट शराब दियां एदां पार्टियां करदे ने। एक पासे ते रागी सिंह शब्द पढ़दे ने पूता माता की असीस ते प्यारे ओ एक कादी असीस इन्ने जियां दी खतिया ते कित्थों लगेगी असीस कित्थों लगेगी। एक पासे ते शब्द पढ़े जा रहे ने पूता माता की असीस ते दूजे पासे इन्ने जीवां दियां हत्यावां हो रहियां ने भाई नहीं। ते जे किसे नू पुछिए भाई तुसी संगत भी करदे हो ते आ काम भी ते अगों उन्हां दा जवाब हुंदा है भाई साहब दुनियादारी वेखणी पैंदी है हखो सतनाम। उस वेले फिर मन च इह गल आउंदी है इहदा मतलब दुनिया ਉਹਨਾਂ ਦੇ ਲਈ ਇੱਕ ਨੰਬਰ ਤੇ ਤੇ ਗੁਰੂ ਦੋ ਨੰਬਰ ਤੇ ਹੋ ਗਿਆ ਜਿਹੜੇ ਇਹ ਗੱਲ ਕਹਿੰਦੇ ਨੇ। ਨਾ ਭਾਈ ਨਾ ਜਿੰਨੀ ਵੀ ਸੰਗਤ ਬੈਠੀ ਹੋ ਜਿੱਥੇ ਕਿੱਥੇ ਵੀ ਪਿਆਰ ਨਾਲ ਸਰਵਣ ਕਰ ਰਹੇ ਹੋ ਇੱਕ ਬੇਨਤੀ ਹੈ ਇਹ ਸ਼ਰਧਾ ਵਾਲੇ ਦੀ ਪਹਿਲੀ ਖਾਸ ਨਿਸ਼ਾਨੀ ਇਹੋ ਹੀ ਕਿ ਜੇ ਜਨਮ ਸੰਸਕਾਰ ਹੈ ਤੇ ਜਨਮ ਸੰਸਕਾਰ ਦੇ ਵਿੱਚ ਵੀ ਆਪਣੇ ਗੁਰੂ ਨੂੰ ਇੱਕ ਨੰਬਰ ਤੇ ਰੱਖਦਾ ਹੈ ਹਖੋ ਸਤਨਾਮ। ਤੇ ਦੂਜਾ ਹੁੰਦਾ ਜੇ ਪਿਆਰੇ ਉਹ ਅੰਮ੍ਰਿਤ ਸੰਸਕਾਰ ਅੰਮ੍ਰਿਤ ਸੰਸਕਾਰ ਤੇ ਅੰਮ੍ਰਿਤ ਸੰਸਕਾਰ ਦੇ ਵਿੱਚ ਵੀ ਸ਼ਰਧਾ ਵਾਲਾ ਮਨੁੱਖ ਆਪਣੇ ਗੁਰੂ ਨੂੰ ਇੱਕ ਨੰਬਰ ਤੇ ਰੱਖਦਾ ਪਹਿਲ ਦਿੰਦਾ ਇੱਕ ਨੰਬਰ ਤੇ। ਇੱਕ ਤੇ ਹੈ ਅੰਮ੍ਰਿਤ ਛਕਣਾ ਕਿਸੇ ਦੇ ਦਬਾਅ ਹੇਠ ਆ ਕੇ ਕਿ ਫਲਾਣਿਆਂ ਨੇ ਕਿਹਾ ਸੀ ਚਾਰ ਬੰਦੇ ਖੜੇ ਸੀ ਉਹਨਾਂ ਨੇ ਹੁਕਮ ਲਾਇਆ ਮੈਂ ਛਕ ਲਿਆ ਕਿਸੇ ਦੇ ਦਬਾਅ ਹੇਠ ਆ ਕੇ ਅੰਮ੍ਰਿਤ ਛਕਣਾ ਉਹ ਗੱਲ ਕੁਝ ਹੋਰ ਹੈ। ਇੱਕ ਪਿਆਰਿਓ ਤੈਨੂੰ ਆਪ ਚਾਹ ਚੜ ਜਾਵੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗਹਿਣਿਆਂ ਨੂੰ ਪਾਉਣ ਦਾ ਹੱਕ ਸਤਨਾਮ ਆਪ ਚਾਹ ਚੜ ਜੇ ਆਪ ਦਾਤਿਆਂ ਮੈਂ ਤੇਰਾ ਨਹੀਂ ਬਣਨਾ ਤੇ ਕਿਹਦਾ ਬਣਨਾ ਕਿਹਦਾ ਬਣਨਾ। ਅੰਮ੍ਰਿਤ ਸੰਸਕਾਰ ਦੇ ਵਿੱਚ ਵੀ ਗੁਰੂ ਨੂੰ ਇੱਕ ਨੰਬਰ ਤੇ ਰੱਖੋ। ਇੱਕ ਤੇ ਹੈ ਕਿਸੇ ਦੇ ਦਬਾਅ ਹੇਠ ਆ ਕੇ ਅੰਮ੍ਰਿਤ ਛਕਣਾ ਇੱਕ ਹੈ ਆਪ ਬੁੱਕ ਅੱਡ ਕੇ ਪੰਜਾਂ ਪਿਆਰਿਆਂ ਦੇ ਅੱਗੇ ਖੜੇ ਹੋ ਜਾਣਾ ਕਿ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਛਕਿਆ ਤੇ ਫਿਰ ਮੇਰਾ ਵੀ ਅੱਗੋਂ ਮਤਲਬ ਸਵਾਲ ਜਵਾਬ ਕਰਨ ਦਾ ਨਹੀਂ ਬਣਦਾ। ਜੇ ਦਾਤੇ ਨੇ ਛਕਿਆ ਤੇ ਮੇਰੀ ਵੀ ਡਿਊਟੀ ਛਕਣ ਦੀ ਹੈ ਆਖੋ ਸਤਨਾਮ। ਕਹਿ ਰਹੇ ਹੋ ਆ ਜਿੰਨੇ ਵੀ ਇੱਥੇ ਬੈਠੇ ਹੋ ਜਿੰਨੇ ਵੀ ਅੰਮ੍ਰਿਤ ਸੰਸਕਾਰ ਦੇ ਵਿੱਚ ਵੀ ਚਾਹ ਚੜਿਆ ਹੋਵੇ ਚਾਹ ਗੁਰੂ ਨੂੰ ਇੱਕ ਨੰਬਰ ਤੇ ਕਿ ਅੱਜ ਤੋਂ ਮੈਂ ਅੰਮ੍ਰਿਤ ਵੇਲੇ ਜਾਗਣ ਵਾਲਾ ਬਣ ਜਾਣਾ ਪੰਜ ਬਾਣੀਆਂ ਦਾ ਨਿੱਤ ਨੇਮੀ ਬਣ ਜਾਣਾ ਸ਼ਾਮੀ ਰਹਿ ਰਾਜ ਸਾਹਿਬ ਕਰਨੀ ਰਾਤੀ ਕੀਰਤਨ ਸੋਹਿਲਾ ਕਰਨਾ ਅੰਦਰੋਂ ਚਾਹ ਚੜਿਆ ਹੋਵੇ ਚਾਹ ਗੁਰੂ ਦੇ ਬਣਨ ਦਾ ਹੱਕ ਸਤਨਾਮ। ਜਿੰਨੇ ਵੀ ਬੈਠੇ ਹੋ ਜਿੰਨੇ ਵੀ ਜਨਮ ਸੰਸਕਾਰ ਦੇ ਵਿੱਚ ਵੀ ਗੁਰੂ ਇੱਕ ਨੰਬਰ ਤੇ ਗੁਰੂ ਨੂੰ ਪਹਿਲ ਅੰਮ੍ਰਿਤ ਸੰਸਕਾਰ ਦੇ ਵਿੱਚ ਵੀ ਗੁਰੂ ਇੱਕ ਨੰਬਰ ਤੇ ਹੋਵੇ ਇੱਕ ਨੰਬਰ ਤੇ ਗੁਰੂ ਨੂੰ ਪਹਿਲ ਗੁਰੂ ਨੂੰ ਪਹਿਲ ਭਾਈ। ਤੀਸਰਾ ਅੱਗੇ ਜਾ ਕੇ ਆਉਂਦਾ ਜੇ ਪਿਆਰਿਓ ਆਨੰਦ ਸੰਸਕਾਰ ਚਾਰ ਸੰਸਕਾਰ ਨੇ ਜੀਵਨ 'ਚ ਪਹਿਲਾ ਜਨਮ ਸੰਸਕਾਰ ਦੂਜਾ ਅੰਮ੍ਰਿਤ ਸੰਸਕਾਰ ਤੀਜਾ ਆਨੰਦ ਸੰਸਕਾਰ ਤੇ ਇਹਦੇ ਵਿੱਚ ਵੀ ਪਿਆਰਿਓ ਸ਼ਰਧਾ ਵਾਲਾ ਮਨੁੱਖ ਆਪਣੇ ਗੁਰੂ ਨੂੰ ਇੱਕ ਨੰਬਰ ਤੇ ਰੱਖਦਾ ਇੱਕ ਨੰਬਰ ਤੇ ਆਖੋ ਸਤਨਾਮ। ਜਿੱਥੇ ਆਪਣੀ ਬੇਟੀ ਦਾ ਰਿਸ਼ਤਾ ਕਰਨ ਲੱਗਿਆਂ ਜਾਂ ਬੇਟੇ ਦਾ ਰਿਸ਼ਤਾ ਕਰਨ ਲੱਗਿਆਂ ਰੰਗ ਰੂਪ ਵੇਖਦਾ ਘਰ ਬਾਰ ਵੇਖਦਾ ਮਕਾਨ ਵੇਖਦਾ ਕਾਰੋਬਾਰ ਵੇਖਦਾ ਹੈ ਉੱਥੇ ਗੁਰਮੁਖ ਮਾਤਾ ਪਿਤਾ ਦਾ ਪਹਿਲਾ ਸਵਾਲ ਇਹੋ ਹੀ ਹੁੰਦਾ ਕਿ ਮੈਂ ਆਪਣੀ ਬੱਚੀ ਦਾ ਰਿਸ਼ਤਾ
ਤੁਹਾਡੇ ਬੱਚੇ ਦੇ ਨਾਲ ਕਰਨ ਲੱਗਾ, ਇੱਕ ਗੱਲ ਦਾ ਜਵਾਬ ਤੇ ਦਿਓ, ਤੁਹਾਡਾ ਬੱਚਾ ਕੀਰਤਨ ਕਰਦਾ ਕਿ ਨਹੀਂ ਕਰਦਾ? ਹਖ ਸਤਨਾਮ। ਜੇ ਕੋਈ ਬੇਟੇ ਵੱਲ ਹੈ ਉਹਦਾ ਆਪਣਾ ਸਵਾਲ ਇਹੋ ਹੀ ਹੁੰਦਾ, ਇਹੋ ਹੀ ਸਵਾਲ ਕਿ ਦੱਸੋ ਜੀ ਤੁਹਾਡੀ ਬੇਟੀ ਦੇ ਨਾਲ ਰਿਸ਼ਤਾ ਕਰਨ ਲੱਗੇ ਬੇਟੀ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ? ਅੰਮ੍ਰਿਤ ਵੇਲੇ ਜਾਗਣ ਵਾਲੀ ਹੈ ਕਿ ਨਹੀਂ ਜਾਗਣ ਵਾਲੀ? ਬੰਦਗੀ ਕਰਨ ਵਾਲੀ ਹੈ ਕਿ ਨਹੀਂ ਕਰਨ ਵਾਲੀ? ਇਹ ਪਿਆਰਿਓ, ਸਾਡੇ ਆਨੰਦ ਸੰਸਕਾਰ ਦੇ ਵਿੱਚ ਵੀ ਗੁਰੂ ਇੱਕ ਨੰਬਰ 'ਤੇ ਹੋਵੇ, ਇੱਕ ਨੰਬਰ 'ਤੇ, ਇੱਕ ਨੰਬਰ 'ਤੇ, ਦੁਨੀਆ ਦੋ ਨੰਬਰ 'ਤੇ। ਅਸੀਂ ਬਹੁਤੀਆਂ ਥਾਵਾਂ 'ਤੇ ਦੁਨੀਆ ਨੂੰ ਇੱਕ ਨੰਬਰ 'ਤੇ ਰੱਖਦੇ ਹਾਂ ਅਤੇ ਗੁਰੂ ਨੂੰ ਦੋ ਨੰਬਰ 'ਤੇ। ਨਹੀਂ ਭਾਈ, ਇਹ ਸ਼ਰਧਾ ਨਹੀਂ, ਸ਼ਰਧਾ ਵਾਲੇ ਦੀ ਇਹ ਖਾਸ ਨਿਸ਼ਾਨੀ, ਜੇ ਬਾਕੀ ਹੋਰ ਵੀ ਆਉਣਗੀਆਂ, ਪਰ ਇਹ ਖਾਸ ਨਿਸ਼ਾਨੀ ਕਿ ਗੁਰੂ ਨੂੰ ਇੱਕ ਨੰਬਰ 'ਤੇ ਰੱਖਦਾ ਅਤੇ ਦੁਨੀਆ ਨੂੰ ਦੋ ਨੰਬਰ 'ਤੇ। ਇਹ ਬਾਬਾ ਆਨੰਦ ਸਿੰਘ ਜੀ ਦੇ ਬਚਨ ਜੇ ਆਨੰਦ ਸੰਸਕਾਰ ਬਾਰੇ ਕਹਿੰਦੇ ਸੀ, ਕਿਸੇ ਸ਼ਰਾਬੀ ਦੀ ਧੀ ਨੂੰਹ ਬਣਾ ਲੈ ਬੇਸ਼ੱਕ, ਧਿਆਨ ਦੇਣਾ, ਕਿਸੇ ਸ਼ਰਾਬੀ ਦੀ ਧੀ ਨੂੰਹ ਬਣਾ ਲੈ ਬੇਸ਼ੱਕ, ਜੇ ਤੂੰ ਨਾਮ ਜਪਣਾ ਲੈ, ਕਿਸੇ ਸ਼ਰਾਬੀ ਦੀ ਧੀ ਨੂੰ ਆਪਣੇ ਘਰ ਨੂੰਹ ਬਣਾਏਗਾ, ਉਹਦਾ ਜਨਮ ਸਫਲਾ ਹੋ ਜਾਏਗਾ, ਬੰਦਗੀ ਕਰਨ ਵਾਲੀ ਬਣ ਜਾਏਗੀ, ਪਰ ਸ਼ਰਾਬੀ ਦੇ ਘਰ ਆਪਣੀ ਧੀ ਨਾ ਦੇਵੀ। ਹੱਥ ਸਤਨਾਮ। ਉਹਦੇ ਘਰ ਆਪਣੀ ਧੀ ਨਾ ਦੇਵੀ, ਕਿਉਂ? ਕਿਉਂਕਿ ਇੱਧਰੋਂ ਫਿਰ ਜੇ ਉੱਧਰ ਜਾਏਗੀ ਅਤੇ ਜੇ ਇੱਧਰ ਅੰਮ੍ਰਿਤ ਵੇਲੇ ਜਾਗਣ ਵਾਲੀ, ਦੂਜੇ ਪਾਸੇ ਇੱਧਰ ਗੁਟਕਾ ਫੜਨ ਵਾਲੀ, ਅਤੇ ਦੂਜੇ ਪਾਸੇ ਆਪਣੇ ਘਰਦਿਆਂ ਦੇ ਅੱਗੇ ਸ਼ਰਾਬ ਦੀਆਂ ਬੋਤਲਾਂ ਰੱਖੇਗੀ ਅਤੇ ਉਹਦਾ ਜੀਵਨ ਵੀ ਨਰਕ ਬਣ ਜਾਏਗਾ। ਹੱਖੋ ਸਤਨਾਮ। ਸ਼ਰਾਬੀ ਦੀ ਧੀ ਨੂੰਹ ਬਣਾ ਲੈ ਬੇਸ਼ੱਕ, ਪਰ ਆਪਣੀ ਧੀ ਨੂੰ ਸ਼ਰਾਬੀ ਦੇ ਘਰ ਨਾ ਦੇਵੀ। ਇਹ ਬਾਬਾ ਆਨੰਦ ਸਿੰਘ ਜੀ ਮਹਾਂਪੁਰਖਾਂ ਦੇ ਬਚਨ ਜੇ ਭਾਈ ਆਨੰਦ ਸੰਸਕਾਰ ਵੇਲੇ। ਦੂਜਾ ਛੇਵੇਂ ਪਾਤਸ਼ਾਹ ਜੀ ਦੇ ਵੀ ਬਚਨ ਨੇ ਕਿ ਰਿਸ਼ਤਾ ਕਰਨ ਵੇਲੇ ਦੋ ਚੀਜ਼ਾਂ ਜ਼ਰੂਰ ਵੇਖੋ ਕਿ ਜਿੱਥੇ ਮੈਂ ਲੜਕੀ ਦਾ ਰਿਸ਼ਤਾ ਕਰ ਰਿਹਾ ਉੱਥੇ ਸਿੱਖੀ ਹੈ ਕਿ ਨਹੀਂ, ਅਤੇ ਦੂਸਰਾ ਉਹਨਾਂ ਦੀ ਕਿਰਤ ਸੁੱਚੀ ਹੈ ਕਿ ਨਹੀਂ। ਆਖੋ ਸਤਨਾਮ। ਜੇ ਇਹ ਦੋਵੇਂ ਚੀਜ਼ਾਂ ਵੇਖੋਗੇ ਲੜਕੀ ਸੁਖੀ ਰਹੇਗੀ। ਪਿਆਰਿਓ, ਆਨੰਦ ਸੰਸਕਾਰ ਵਿੱਚ ਵੀ ਗੁਰੂ ਨੂੰ ਇੱਕ ਨੰਬਰ 'ਤੇ ਰੱਖਣਾ, ਅਤੇ ਚੌਥਾ ਹੁੰਦਾ ਜੇ ਅੰਤਮ ਸੰਸਕਾਰ। ਅੰਤਮ ਸੰਸਕਾਰ ਇਹਦੇ ਵਿੱਚ ਵੀ ਬੇਨਤੀ, ਅੰਤਮ ਸੰਸਕਾਰ ਵੀ ਆਪਣਾ ਉਹ ਹੀ ਸਵਾਰ ਸਕਦਾ ਜਿਉਂਦਿਆਂ ਜੀ, ਅੰਤਮ ਸੰਸਕਾਰ ਵੀ ਆਪਣਾ ਉਹ ਹੀ ਸਵਾਰ ਸਕਦਾ ਜਿਹਨੇ ਆਪਣੇ ਜੀਵਨ ਦੇ ਵਿੱਚ ਬੰਦਗੀ ਕੀਤੀ ਹੋਏਗੀ, ਬੰਦਗੀ ਕੀਤੀ ਹੋਏਗੀ। ਪਿਆਰਿਓ, ਬਾਕੀ ਅੱਜ ਕੱਲ੍ਹ ਅੰਤਮ ਸੰਸਕਾਰ ਵੇਲੇ ਵੀ ਬੜਾ ਬੁਰਾ ਹਾਲ ਹੋ ਗਿਆ। ਪਹਿਲੇ ਸਮੇਂ ਹੁੰਦੇ ਸੀ ਜਦੋਂ ਕੋਈ ਜੀ ਘਰ 'ਚੋਂ ਚੱਲਿਆ ਜਾਵੇ ਮਹੀਨਾ ਮਹੀਨਾ ਬਾਣੀ ਦੇ ਪਰਵਾਹ, ਫਿਰ ਗੱਲ ਆਈ 13 ਦਿਨਾਂ 'ਤੇ, ਫਿਰ 11 ਦਿਨਾਂ 'ਤੇ, ਅਤੇ ਅੱਜ ਕੱਲ੍ਹ ਇਹੋ ਜਿਹਾ ਹਿਸਾਬ ਹੈ ਜੇ ਵੀਰਵਾਰ ਕੋਈ ਘਰੋਂ ਚੜ੍ਹਾਈ ਕਰ ਜਾਵੇ ਕਹਿੰਦੇ ਸ਼ੁੱਕਰਵਾਰ ਰੱਖੋ ਪਾਠ ਅਤੇ ਐਤਵਾਰ ਪਾਓ ਭੋਗ ਅਤੇ ਚੌਥੇ ਦਿਨ ਹੀ ਫਤਿਹ ਬੁਲਾ ਦਿਓ। ਹੱਖ ਸਤਨਾਮ। ਇਹਦਾ ਬੁਰਾ ਹਾਲ ਹੈ। ਪਿਆਰਿਓ, ਇਹ ਅੰਤਮ ਸੰਸਕਾਰ ਦੇ ਵਿੱਚ ਵੀ ਆਪਣੇ ਗੁਰੂ ਨੂੰ ਪਹਿਲ ਦੇਣੀ, ਇੱਕ ਨੰਬਰ 'ਤੇ ਰੱਖਣਾ, ਅਤੇ ਦੇਵੇਗਾ ਉਹੋ ਹੀ ਪਹਿਲ ਜਿਹਨੇ ਜਿਉਂਦਿਆਂ ਜੀ ਸਵਾਰ ਲਿਆ ਹੋਵੇਗਾ ਆਪਣਾ ਜੀਵਨ, ਫਿਰ ਅੰਤ ਵੇਲੇ ਵੀ ਬਾਹਾਂ ਮਾਰਦਾ ਜਾਏਗਾ। ਇਹ ਚਾਰ ਸੰਸਕਾਰ ਨੇ, ਥੋੜ੍ਹੇ ਦੇ ਵਿੱਚ ਸਤਸੰਗੀਓ ਬਹੁਤਾ ਸਮਝਿਓ। ਇਹ ਸ਼ਰਧਾ ਵਾਲੇ ਮਨੁੱਖ ਦੀ ਖਾਸ ਨਿਸ਼ਾਨੀ, ਉਹ ਆਪਣੇ ਜੀਵਨ ਦੇ ਵਿੱਚ ਜਨਮ ਸੰਸਕਾਰ, ਅੰਮ੍ਰਿਤ ਸੰਸਕਾਰ, ਆਨੰਦ ਸੰਸਕਾਰ ਅਤੇ ਅੰਤਮ ਸੰਸਕਾਰ ਵੇਲੇ ਆਪਣੇ ਗੁਰੂ ਨੂੰ ਪਹਿਲ ਦਿੰਦਾ, ਅਤੇ ਜਿਹੜਾ ਇੱਦਾਂ ਕਿਤੇ ਸ਼ਰਧਾ ਰੱਖ ਲਵੇ। ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਫੈਸਲਾ, ਕੀ ਫੈਸਲਾ ਦੇ ਰਹੇ ਨੇ, ਸਾਰੀ ਸੰਗਤ ਪੜ੍ਹੋ ਪਿਆਰ ਦੇ ਨਾਲ। ਜੋ ਸ਼ਰਦਾ ਕਰ ਸੇਵਦੇ ਗੁਰ ਪਾਰੇ ਉਤਾਰਨ ਹਾਰ, ਜੋ ਸ਼ਰਦਾ ਕਰ ਸੇਵਦੇ ਗੁਰ ਪਾਰੇ ਉਤਾਰਨ ਹਾਰ, ਕਰੋ ਕੀਰਤਨ ਸਾਰੇ। ਸਾਰੇ ਬੋਲੋ, ਗੁਰ ਪਾਰੇ ਉਤਾਰਨ ਹਾਰ, ਜੋ ਸ਼ਰਦਾ ਕਰ ਸੇਵਦੇ ਗੁਰ ਪਾਰੇ ਉਤਾਰਨ ਹਾਰ, ਸ਼ਰਦਾ ਕਰ ਸੇਵਦੇ
बुरे पारे उतारन हार जो शरदा कर सेम दे गुर पारे उतारन हार लिखते हो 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 मेरी पट्टियाँ लिखते हो श्री गोपाल मेरी पट्टियाँ लिख दे हो श्री गोपाल लिख दे हो लिख दे हो लिख दे हो लिख दे हो लिखते हो लिखते हो लिखते हो लिखते हो लिख दे हो श्री गोपाल मेरी
अरदासां सारे लिखदे हो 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 लिखदे हो
भगत हेत नर सिंह पे कहे कबीर को लखे न पार कहे कबीर को लखे न पार प्रहलाद उठारे अनेक बार प्रहलाद उठारे अनेक बार लिख दे हो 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 मेरी पटियां लिख दे हो श्री गोपाल मेरी तपया कर मेरा मेरी पट्टियाँ लिख दे हो श्री गोपाल मेरी करो बेनतियाँ सारे लिख दे हो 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 जी जनता तेरे तारे प्रभ लिख दे हो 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 लिख
लिखदे हो लिखदे हो लिखदे हो लिखदे हो लिखदे हो लिखदे हो लिखदे हो। सारी संगत बड़े प्यार दे नाल कोई भी रसना खाली ना रहे, सारे आखो जी सतनाम श्री। ए अरदास अंदरों करो सारे अंदरों, हे गरीब निवाज कर कृपा केड़ी, मेरी पट्टिया लिख दे हो श्री गोपाल श्री गोपाल। अंदरों करो अरदास क्योंकि गलत है अंदर दी अंदर दी। एडी भावना दे नाल अरदास करियो कि धन गुरु ग्रंथ साहिब महाराज जी दे रूप दे विच हाजर नाजर चौंकड़ा मार के गुरु नानक बैठा है, ते भावना ते प्रतीत दे नाल सारे अंदरों तरले पायो दातिया लिख दे, मेरी पट्टिया लिख दे ओ श्री गोपाल। केड़ी पट्टी ते लिख? सब तो पहले लिख दे मेरे कर्मां दी पट्टी ते हख सतनाम सारे प्यार ना लख वाहेगुरु। सब तो पहले लिख मेरे कर्मां दी पट्टी ते मेरे कर्म एहो जे बना दे तेरे नाल जुड़ जावां क्यों क्योंकि जी जंत तेरे तारे प्रभ डोरी हाथ तुम्हारे। तू कर्मां दी पट्टी च लिख सकदा लिख सकदा, सब कुछ तेरे हाथ विच है, हाथ च है के नहीं महाराज दे सब कुछ। आई सी ना माता सुलखणी, महाराज पुत्र चाहिदा है दास कोई साखी नहीं केवल एक मिनट दृष्टांत। जदों आई महाराज पुत्र दी दात बख्शो ते महाराज ने जदों अंतर ध्यान होके पाई चात ते आखण लगे बीबी तेरे कर्मा च नहीं लिखिया, ते निराश हो गई अखां चों जल वहना शुरू हो गया, रोंदी रोंदी बाहर आ गई। ते उस वेले किसे गुरसिख दा मेल होया ते उस गुरसिख ने पुछया बीबी रो क्यों रही है, ए ते ओ दरख है जिथे कोई रोंदा जावे हसदा आउंदा, तू हसदी गई है रोंदी आ रही है की कारण। ते उस वेले माता सुलखणी कहन लगी सिखा रोवां ना ते की करां। ओ कहन लगा क्यों? कहन लगी बड़ियां थावां ते गई बड़े पीर फकीर मनाए, सब ने मैनू रेत दी बुक मारी, तेरे गुरु ने ते पत्थर ही मार दिता है। हक सतनाम मैं समझिया नहीं बीबी। कहन लगी बाकियां ने ते दिलासा दे दिता सी हो जाएगा, पर तेरे गुरु ने ते साफ कह दिता है कर्मा च नहीं लिखिया, दस रोवां ना ते की करां। ओ गुरसिख ने अगों जुगती समझाती की कहंदा, कहन लगा माता ओ बीबी जदों महाराज ने कहा तेरे कर्मा च लिखिया नहीं ते तू रोना क्यों शुरू कर दिता, उसे वेले चरण फड़ लैने सी ते कहना सी दातिया इत्थे भी लिखण वाला तू उत्थे भी लिखण वाला तू, जे उत्थे भुल गया ते हुण लिख दे हक सतनाम। जदों हुण जुगती समझ के गई अगले दिन धन गुरु हरगोबिंद साहब घोड़े ते विराजमान ते घोड़े दी वांग फड़ लई। माई किधर आई है? महाराज पुत्र चाहिदा बई तैनू कल भी आखिया सी तेरे कर्मा च नहीं लिखिया। कहन लगी महाराज इत्थे भी लिखण वाला तू उत्थे भी लिखण वाला तू, जे उत्थे भुल गया ते हुण लिख दे हक सतनाम। यार ओ भावना ते प्रतीत दे नाल आई ते जिथे एक पुत्र नहीं सी कर्मा च उत्थे सत्तां पुत्रां दे नाल झोलियां भरवा के गई है। गज के आखो सतनाम। कर्मां दी पट्टी च भी तू लिख सकदा लिख सकदा, सब कुछ तेरे हथ विच है। ए बाबा कुंदन सिंह जी महापुरखां दे बचन जे गुरु घर दे विच आ के कहंदे बाकी सारिया दे कर्म बाकी सारिया दे लेख ते बदल जांदे ने, पर दो बंदियां दे कर्म नहीं बदलदे। दो बंदियां दे पहला बेमुख दे कर्म नहीं बदल दे ते दूसरा चुफेरे दे। बेमुख जेड़ा गुरु वलों
ਮੁਖ ਮੋੜ ਬੈਠਾ ਤੇ ਚੁਫੇਰਾ ਕੌਣ ਜਿਹੜਾ ਕਦੀ ਇੱਕ ਮਾਲਕ ਦਾ ਨਹੀਂ ਬਣਦਾ ਕਦੀ ਕਿਸੇ ਦਾ ਬੂਹਾ ਖੜਕਾਉਂਦਾ ਕਦੀ ਕਿਸੇ ਦਾ ਇਹ ਬੇਮੁਖ ਤੇ ਚੁਫੇਰੇ ਦੇ ਕਰਮ ਨਹੀਂ ਬਦਲਦੇ ਬਾਕੀ ਸਾਰਿਆਂ ਦੇ ਬਦਲ ਜਾਂਦੇ ਨੇ ਆਖੋ ਸਤਨਾਮ ਜਿੰਨੀਆਂ ਵੀ ਬੀਬੀਆਂ ਜਿੰਨੇ ਵੀ ਵੀਰ ਬੈਠੇ ਹੋ ਸੰਗਤ ਰੂਪ ਹੋ ਕੇ ਭਾਈ ਇਹ ਬੇਨਤੀ ਕਰਿਓ ਦਾਤਿਆ ਸਭ ਤੋਂ ਪਹਿਲੇ ਮੇਰੇ ਕਰਮਾਂ ਦੀ ਪੱਟੀ 'ਚ ਲਿਖ ਕਰਮਾਂ ਦੀ ਪੱਟੀ 'ਚ ਅਤੇ ਨਾਲ ਇੱਥੇ ਰੁਕਣਾ ਨਹੀਂ ਦੂਜੀ ਅਰਦਾਸ ਕਰਿਓ ਦਾਤਿਆ ਜਿੱਥੇ ਮੇਰੇ ਕਰਮਾਂ ਦੀ ਪੱਟੀ 'ਚ ਲਿਖ ਉੱਥੇ ਮੇਰੀ ਬੁੱਧੀ ਦੀ ਪੱਟੀ 'ਚ ਵੀ ਲਿਖ ਦੇ ਆਖੋ ਸਤਨਾਮ ਮੇਰੀ ਮੱਤ ਦੇ ਵੀ ਲਿਖ ਦੇ ਲਿਖ ਦੇ ਲਿਖ ਦੇ ਤੂੰ ਲਿਖ ਸਕਦਾ ਲਿਖ ਸਕਦਾ ਅਰਦਾਸ ਭਾਈ ਸਾਹਿਬ ਗੁਰ ਇਕਬਾਲ ਸਿੰਘ ਜੀ ਨਾਲ ਸੀ ਕਿਸੇ ਘਰ ਦੇ ਵਿੱਚ ਗਏ ਸਹਿਜਧਾਰੀ ਪਰਿਵਾਰ ਅਤੇ ਜਦੋਂ ਉਹਨਾਂ ਦੇ ਘਰ ਗਏ ਛੇ ਨੂੰਹਾਂ ਉਸ ਪਰਿਵਾਰ ਦੀਆਂ ਅਤੇ ਇੱਕੋ ਚੌਂਕੇ ਦੇ ਵਿੱਚ ਸਾਰੀਆਂ ਕੰਮ ਕਰਦੀਆਂ ਨੇ ਸਾਰਾ ਪਰਿਵਾਰ ਇਕੱਠਾ ਅਤੇ ਜਦੋਂ ਗਏ ਉਸ ਪਰਿਵਾਰ ਦੇ ਵਿੱਚ ਇੱਕ ਵੱਡੀ ਸਾਰੀ ਘਰ ਦੇ ਅੰਦਰ ਫੋਟੋ ਲੱਗੀ ਸੀ ਅਤੇ ਭਾਈ ਸਾਹਿਬ ਨੇ ਪੁੱਛਿਆ ਬਈ ਇਹ ਕਿਹਨਾਂ ਦੀ ਫੋਟੋ ਅਤੇ ਉਹ ਸਹਿਜਧਾਰੀ ਜੋ ਬਜ਼ੁਰਗ ਸੀ ਕਹਿਣ ਲੱਗੇ ਇਹ ਮਹਾਂਪੁਰਖਾਂ ਦੀ ਫਲਾਣੇ ਮਹਾਂਪੁਰਖਾਂ ਦੀ ਤਸਵੀਰ ਹੈ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਅਤੇ ਭਾਈ ਸਾਹਿਬ ਜੀ ਨੇ ਕਿਹਾ ਚਲੋ ਸ਼ੁਕਰ ਹੈ ਜਿੱਧਰ ਵੀ ਕੋਈ ਜੁੜਿਆ ਹੈ ਜੁੜਨਾ ਚਾਹੀਦਾ ਹੈ ਜੁੜਨਾ ਚਾਹੀਦਾ ਇਹ ਜ਼ਰੂਰੀ ਨਹੀਂ ਕਿ ਕਿਸੇ ਦੂਜੇ ਬਾਗ ਦਾ ਫੁੱਲ ਆਪਣੇ ਹੀ ਬਾਗ 'ਚ ਪੁੱਟ ਕੇ ਲਾਉਣਾ ਜਿੱਥੇ ਵੀ ਹੈ ਉੱਥੇ ਹੀ ਹਰਿਆ ਭਰਿਆ ਹੋਵੇ ਹੱਕ ਸਤਨਾਮ ਅਤੇ ਉਸ ਵੇਲੇ ਜਦੋਂ ਬੈਠੇ ਅਤੇ ਭਾਈ ਸਾਹਿਬ ਕਹਿਣ ਲੱਗੇ ਬਜ਼ੁਰਗੋ ਇਹ ਬਹੁਤ ਘੱਟ ਗੱਲ ਵੇਖਣ ਨੂੰ ਮਿਲਦੀ ਹੈ ਕਿ ਇੱਕ ਪਰਿਵਾਰ ਦੇ ਵਿੱਚ ਸਾਰੀਆਂ ਇੱਦਾਂ ਨੂੰਹਾਂ ਪੁੱਤਰਾਂ ਧੀਆਂ ਸਭ ਇਕੱਠੇ ਰਹਿੰਦੇ ਹੋਣ ਇਹ ਬਹੁਤ ਘੱਟ ਕਿਰਪਾ ਹੁੰਦੀ ਇਹ ਤੁਹਾਡੇ ਪਰਿਵਾਰ 'ਤੇ ਕਿਰਪਾ ਹੈ ਅਤੇ ਉਸ ਵੇਲੇ ਉਹ ਬਜ਼ੁਰਗਾਂ ਨੇ ਅੱਗੋਂ ਬਚਨ ਸੁਣਾਇਆ ਕਹਿੰਦੇ ਆਹ ਜਿਹੜੇ ਮਹਾਂਪੁਰਖ ਨੇ ਨਾ ਸਾਡੇ ਇਹਨਾਂ ਦੀ ਸਭ ਤੋਂ ਪਹਿਲੀ ਸ਼ਰਤ ਹੀ ਇਹੋ ਹੀ ਹੁੰਦੀ ਹੈ ਜਿਹੜਾ ਉਹ ਇਹਨਾਂ ਕੋਲ ਆਉਂਦਾ ਇਹਨਾਂ ਦੀ ਸਭ ਤੋਂ ਪਹਿਲੀ ਸ਼ਰਤ ਹੀ ਇਹ ਹੁੰਦੀ ਹੈ ਕਿ ਜੇ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਨੀ ਫਿਰ ਸਾਡੇ ਕੋਲ ਆਉਣ ਦੀ ਲੋੜ ਕੋਈ ਨਹੀਂ ਹੱਕ ਸਤਨਾਮ ਸਾਡੇ ਕੋਲ ਆਉਣ ਦੀ ਲੋੜ ਕੋਈ ਨਹੀਂ ਖੈਰ ਪੰਜ ਦਸ ਮਿੰਟ ਬੈਠੇ ਅਤੇ ਜਦੋਂ ਤੁਰਨ ਲੱਗੇ ਤਾਂ ਉਹ ਬਜ਼ੁਰਗ ਪਰਿਵਾਰ ਦਾ ਵੱਡਾ ਸਹਿਜਧਾਰੀ ਗੁਰਮੁਖ ਪਿਆਰਾ ਕੀ ਕਹਿੰਦਾ ਕਹਿਣ ਲੱਗਾ ਭਾਈ ਸਾਹਿਬ ਸਾਡੀ ਅਰਦਾਸ ਕਰੋ ਅਤੇ ਕਹਿੰਦੇ ਕੀ ਅਰਦਾਸ ਕਰਨੀ ਅਤੇ ਉਸ ਵੇਲੇ ਉਹ ਬਜ਼ੁਰਗ ਦੇ ਲਫ਼ਜ਼ ਸੀ ਕਿ ਸਾਡੀ ਗੁਰੂ ਚਰਨਾਂ ਵਿੱਚ ਅਰਦਾਸ ਕਰੋ ਕਿ ਸਾਡੇ ਸਾਰੇ ਪਰਿਵਾਰ ਦੀ ਜਿਹੜੀ ਬੁੱਧੀ ਹੈ ਉਹ ਸਹੀ ਰਹੇ ਗੱਜ ਕੇ ਆਖੋ ਸਤਨਾਮ ਬੁੱਧੀ ਨਾ ਕਿਤੇ ਪਲਟ ਜਾਵੇ ਮਤ ਨਾ ਪਲਟ ਜਾਵੇ ਜੇ ਬੁੱਧੀ ਸਹੀ ਤਾਂ ਫਿਰ ਸਭ ਕੁਝ ਸਹੀ ਹੈ ਫਿਰ ਬੰਦਾ ਗੁਰੂ ਘਰ ਨਾਲ ਵੀ ਜੁੜਿਆ ਰਹਿੰਦਾ ਸਾਰੇ ਚੰਗੇ ਕੰਮ ਵੀ ਕਰ ਲੈਂਦਾ ਜੇ ਬੁੱਧੀ ਸਹੀ ਹੈ ਆ ਮੰਗਿਓ ਜ਼ਰੂਰ ਜ਼ਰੂਰ ਕਿਸੇ ਦੀ ਗੱਲ ਸੁਣਾਉਣ ਦਾ ਹੋਰ ਕੋਈ ਮਕਸਦ ਨਹੀਂ ਕੇਵਲ ਇੱਕੋ ਹੀ ਭਾਵ ਹੈ ਜਿੱਥੋਂ ਗੁਣ ਮਿਲਣ ਉੱਥੋਂ ਇਕੱਠੇ ਕਰ ਲੈਣਾ ਇਕੱਠੇ ਕਰ ਲੈਣਾ ਕਿਉਂਕਿ ਸਾਨੂੰ ਨਾਮ ਹੀ ਗੁਰੂ ਨਾਨਕ ਨੇ ਇਹ ਦਿੱਤਾ ਸਿੱਖ ਸਿੱਖ ਭਾਵੇਂ ਜਿੱਡਾ ਮਰਜ਼ੀ ਵੱਡਾ ਬਣ ਗਿਆ ਪਰ ਅਜੇ ਵੀ ਸਿੱਖ ਆਖੋ ਸਤਨਾਮ ਜਿਹਨੇ ਬੈਠੇ ਹੋ ਇਹ ਮਹਾਰਾਜ ਨੂੰ ਕਹਿਣਾ ਦਾਤੇ ਆ ਜਿੱਥੇ ਕਰਮਾਂ ਦੀ ਪੱਟੀ 'ਤੇ ਲਿਖ ਉੱਥੇ ਮੇਰੀ ਬੁੱਧੀ ਦੀ ਪੱਟੀ 'ਤੇ ਵੀ ਲਿਖ ਦੇ ਤੁਮ ਕਰੋ ਦਇਆ ਮੇਰੇ ਸਾਈਂ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਅਤੇ ਇੱਥੇ ਹੀ ਰੁਕਣਾ ਨਹੀਂ ਜਿੱਥੇ ਕਰਮਾਂ ਦੀ ਪੱਟੀ ਲਈ ਅਰਦਾਸ ਕਰ ਬੁੱਧੀ ਦੀ ਪੱਟੀ ਲਈ ਅਰਦਾਸ ਕਰਨੀ ਹੈ ਉੱਥੇ ਦਾਤੇ ਨੂੰ ਇਹ ਵੀ ਕਹਿਣਾ ਦਾਤਿਆਂ ਮੇਰੀ ਨੇਤਰਾਂ ਦੀ ਪੱਟੀ 'ਤੇ ਵੀ ਲਿਖ ਦੇ ਆਖੋ ਸਤਨਾਮ ਨੇਤਰਾਂ ਦੀ ਪੱਟੀ 'ਤੇ ਵੀ ਲਿਖ ਦੇ ਆ ਜੋ ਸਾਰਾ ਸਾਰਾ ਦਿਨ ਟੀ ਵੀ ਦੇ ਅੱਗੇ ਬਹਿ ਕੇ ਹੋਰ ਦੂਜੇ ਪ੍ਰੋਗਰਾਮ ਹੋਰ ਬਾਕੀ ਸਭ ਕੁਝ ਵੇਖਦੀਆਂ ਨੇ ਸਾਡੀਆਂ ਅੱਖਾਂ ਆ ਗੁਰੂ ਘਰ ਦੇ ਦਰਸ਼ਨ ਕਰਨ ਵਾਲੀਆਂ ਬਣ ਜਾਣ ਹੱਕ ਸਤਨਾਮ ਮੈਨੂੰ ਭਾਈ ਸਾਹਿਬ ਜੀ ਦੇ ਕੀਰਤਨ 'ਚੋਂ ਇਹ ਬਚਨ ਮਿਲੇ ਆ ਮੇਰਾ ਦਿਲ ਕਰਦਾ ਤੁਹਾਡੇ ਨਾਲ ਸਾਂਝਾ ਕਰਾਂ ਕਹਿੰਦੇ ਸ਼ਹੀਦਾਂ ਸਾਹਿਬ ਗੁਰਦੁਆਰੇ ਬੈਠੇ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਅੰਮ੍ਰਿਤਸਰ ਕਹਿੰਦੇ ਇੱਕ ਲੜਕੀ ਆਈ ਇੱਕ ਰੁੱਕਾ ਅਤੇ ਨਾਲ 100 ਰੁਪਇਆ ਕਹਿੰਦੇ ਸਾਡੀ ਝੋਲੀ 'ਚ ਉਹ ਬੱਚੀ ਪਾ ਗਈ ਅਤੇ ਨਾਲ ਕਹਿ ਗਈ ਅਸੀਂ ਰੰਗਦਾਰ ਟੀ ਵੀ ਲਿਆ ਸਾਡੀ ਅਰਦਾਸ ਕਰਿਓ ਹੱਕ ਸਤਨਾਮ ਅਰਦਾਸ ਕਰਿਓ ਅਤੇ ਭਾਈ ਸਾਹਿਬ ਜੀ ਦੇ ਕੀਰਤਨ 'ਚੋਂ ਮੈਨੂੰ ਬਚਨ ਮਿਲਿਆ ਕਹਿੰਦੇ ਉਸ ਵੇਲੇ ਅਸੀਂ ਮਨ 'ਚ ਸੋਚਿਆ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਬੈਠਾ ਇਹ ਕਹਿ ਗਈ ਟੀ ਵੀ ਦੀ ਅਰਦਾਸ ਕਰਿਓ ਰੰਗਦਾਰ ਲਿਆ ਅਤੇ ਕੀ ਅਰਦਾਸ ਕਰਾਂ
ਕਿ ਸੋ ਖੰਡਣਾ ਹੋਵੇ ਵੱਧ ਤੋਂ ਵੱਧ ਪ੍ਰੋਗਰਾਮ ਦੂਜੇ ਵੇਖਣ ਆਖੋ ਸਤਨਾਮ ਤੇ ਉਸ ਵੇਲੇ ਕਹਿੰਦੇ ਜਦੋਂ ਅਜੇ ਮੈਂ ਆਪਣੇ ਮਨ 'ਚ ਸੋਚ ਹੀ ਰਿਹਾ ਰੁੱਕਾ ਖੋਲ ਕੇ ਜਦੋਂ ਮੈਂ ਪੜ੍ਹਿਆ ਤੇ ਕਹਿੰਦਾ ਏ ਮੈਂ ਹੈਰਾਨ ਹੋ ਗਿਆ ਹੈਰਾਨ ਉਸ ਬੱਚੀ ਦੀ ਸੋਚ ਤੋਂ ਉਹਨੇ ਲਿਖਿਆ ਸੀ ਜੀ ਅਸੀਂ ਆਪਣਾ ਦੂਸਰਾ ਟੀ ਵੀ ਦੇਖ ਕੇ ਰੰਗਦਾਰ ਟੈਲੀਵਿਜ਼ਨ ਲਿਆ ਭਾਈ ਸਾਹਿਬ ਸਾਡੀ ਅਰਦਾਸ ਕਰਨਾ ਇਹਨਾਂ ਅੱਖਾਂ ਦੇ ਨਾਲ ਅਸੀਂ ਗੁਰੂ ਘਰ ਦੇ ਨਾਲ ਜੁੜਨ ਵਾਲੇ ਹੀ ਪ੍ਰੋਗਰਾਮ ਦੇਖੀਏ ਕਿਤੇ ਦੂਸਰੇ ਪ੍ਰੋਗਰਾਮਾਂ ਦੇ ਗੁਲਾਮ ਨਾ ਬਣ ਜਾਈਏ ਗੱਜ ਕੇ ਆਖੋ ਸਤਨਾਮ ਦੂਜੇ ਪ੍ਰੋਗਰਾਮਾਂ ਦੇ ਗੁਲਾਮ ਨਾ ਬਣ ਜਾਈਏ ਨਾ ਬਣ ਜਾਈਏ ਕਈ ਵਾਰੀ ਕਿਤੇ ਪ੍ਰੋਗਰਾਮ ਹੋਵੇ ਦਾਸ ਕਿਤੇ ਹੱਥ ਖੜੇ ਕਰਾਉਣ ਅੱਜ ਤੋਂ 40 ਦਿਨਾਂ ਦੀ ਪਾਬੰਦੀ ਹੈ ਟੀ ਵੀ ਨਹੀਂ ਵੇਖਣਾ ਦੂਜੇ ਪ੍ਰੋਗਰਾਮ ਨਹੀਂ ਕਈ ਬੀਬੀਆਂ ਦਾ ਸਵਾਲ ਹੁੰਦਾ ਅੱਗੋਂ ਭਾਈ ਸਾਹਿਬ ਬਾਕੀ ਸਾਰੇ ਸੀਰੀਅਲ ਛੱਡ ਦੇਣੇ ਪਰ ਫਲਾਣਾ ਨਹੀਂ ਸਾਡੇ ਕੋਲੋਂ ਛੱਡਿਆ ਜਾਂਦਾ ਅਤੇ ਇਹਦਾ ਮਤਲਬ ਜਿਹੜੀਆਂ ਇਹ ਗੱਲ ਕਹਿੰਦੀਆਂ ਨੇ ਉਹ ਉਸ ਸੀਰੀਅਲ ਦੀਆਂ ਗੁਲਾਮ ਬਣੀਆਂ ਪਈਆਂ ਨੇ ਆਖੋ ਸਤਨਾਮ ਉਹ ਗੁਲਾਮ ਤਾਂ ਬਣਨਾ ਸੀ ਗੁਰੂ ਦਾ ਗੁਲਾਮ ਤਾਂ ਬਣਨਾ ਸੀ ਗੁਰੂ ਨਾਨਕ ਦਾ ਪਰ ਅਸੀਂ ਗੁਰੂ ਨੂੰ ਛੱਡ ਕੇ ਦੂਜੀਆਂ ਚੀਜ਼ਾਂ ਦੇ ਗੁਲਾਮ ਬਣੇ ਪਏ ਹਾਂ ਪਿਆਰੇ ਉਹ ਆਖੋ ਸਤਨਾਮ ਆ ਜਿੰਨੇ ਵੀ ਇੱਥੇ ਬੈਠੇ ਹੋ ਇਹ ਅਰਦਾਸ ਕਰਿਓ ਇਹਨਾਂ ਅੱਖਾਂ ਦੇ ਨਾਲ ਟੀ ਵੀ 'ਤੇ ਜੁੜਨ ਅਤੇ ਜੋੜਨ ਵਾਲੇ ਪ੍ਰੋਗਰਾਮ ਵੇਖੀਏ ਦੂਜੇ ਪ੍ਰੋਗਰਾਮਾਂ ਦੇ ਗੁਲਾਮ ਨਾ ਬਣ ਜਾਈਏ ਦਾਤੇ ਨੂੰ ਕਹਿਣਾ ਦਾਤਿਆ ਜਿੱਥੇ ਮੇਰੀ ਕਰਮਾਂ ਦੀ ਪੱਟੀ 'ਤੇ ਲਿਖ ਬੁੱਧੀ ਦੀ ਪੱਟੀ 'ਤੇ ਲਿਖ ਨੇਤਰਾਂ ਦੀ ਪੱਟੀ 'ਤੇ ਲਿਖ ਦੇ ਉੱਥੇ ਵੀ ਰੁਕਣਾ ਨਹੀਂ ਨਾਲ ਕਹਿਣਾ ਦਾਤਿਆ ਮੇਰੇ ਹਿਰਦੇ ਦੀ ਪੱਟੀ 'ਤੇ ਵੀ ਲਿਖ ਦੇ ਆਖੋ ਸਤਨਾਮ ਹਿਰਦੇ ਤੋਂ ਬਾਅਦ ਕਹਿਣਾ ਦਾਤਿਆ ਕੰਨਾਂ ਦੀ ਪੱਟੀ 'ਤੇ ਵੀ ਲਿਖ ਦੇ ਕੰਨਾਂ ਦੀ ਪੱਟੀ 'ਤੇ ਵੀ ਇਹ ਕੰਨ ਵੀ ਤੇਰੇ ਦਰ ਦੀਆਂ ਕੀਰਤਨ ਤੇਰੇ ਦਰ ਦੇ ਸ਼ਬਦ ਸੁਣਨ ਗੁਰਬਾਣੀ ਸੁਣਨ ਅਤੇ ਇੱਥੇ ਵੀ ਰੁਕਣਾ ਨਹੀਂ ਪਿਆਰੇ ਉਹ ਕੰਨਾਂ ਦੀ ਪੱਟੀ ਤੋਂ ਬਾਅਦ ਦਾਤੇ ਨੂੰ ਕਹਿਣਾ ਦਾਤਿਆ ਮੇਰੀ ਰਸਨਾ ਦੀ ਪੱਟੀ 'ਤੇ ਵੀ ਆਪਣੀ ਸਿਫਤ ਸਲਾਹ ਲਿਖ ਦੇ ਹੱਖ ਸਤਨਾਮ ਰਸਨਾ ਤੋਂ ਬਾਅਦ ਹੱਥਾਂ ਦੀ ਪੱਟੀ 'ਤੇ ਵੀ ਆਪਣੇ ਦਰ ਦੀ ਸੇਵਾ ਲਿਖ ਦੇ ਉਹ ਪੈਰਾਂ ਦੀ ਪੱਟੀ 'ਤੇ ਵੀ ਗਰੀਬ ਨਵਾਜ਼ ਆਪਣੇ ਦਰ ਘਰ ਵਿੱਚ ਆਉਣਾ ਲਿਖ ਦੇ ਸੰਗਤ ਵਿੱਚ ਆਉਣਾ ਲਿਖ ਦੇ ਇਹ ਅਰਦਾਸ ਭਾਵਨਾ ਅਤੇ ਪ੍ਰਤੀਤ ਦੇ ਨਾਲ ਸਾਰੇ ਆਓ ਕੋਈ ਵੀ ਰਸਨਾ ਖਾਲੀ ਨਾ ਰਹੇ ਗੁਰੂ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ ਕਰੀਏ ਦਾਤਿਆ ਕਰ ਕਿਰਪਾ ਤੇਰੇ ਘਰ ਕਿਹੜਾ ਘਾਟਾ ਹੈ ਬਖਸ਼ਿਸ਼ਾਂ ਦੇ ਖਾਤੇ ਖੋਲ੍ਹ ਅਤੇ ਅੱਜ ਸਾਡੇ ਸਾਰਿਆਂ 'ਤੇ ਇਹ ਕਿਰਪਾ ਕਰ ਕਿਹੜੀ ਸਾਰੇ ਮੰਗੋ ਜੀ ਲਿਖਦੇ ਹੋ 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 ਮੇਰੀ ਪੱਟੀਆਂ ਲਿਖਦੇ ਹੋ ਸ੍ਰੀ ਗੋਪਾਲ ਮੇਰੀ ਅਰੇ ਮੇਰੀ ਪੱਟੀਆਂ ਲਿਖਦੇ ਹੋ ਸ੍ਰੀ ਗੋਪਾਲ ਮੇਰੀ ਕਰੋ ਜੋਦੜੀਆਂ ਲਿਖਦੇ ਹੋ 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 ਵਾਹਿਗੁਰੂ ਆਹੇ ਗੁਰੂ ਜੀ ਵਾਹਿਗੁਰੂ ਆਹੇ ਗੁਰੂ ਵਾਹਿਗੁਰੂ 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 ਸਾਰੇ ਜੀ ਵਾਹਿਗੁਰੂ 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 ਵਾਹਿਗੁਰੂ
ਲਿਖਦੇ ਹੋ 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 ਲਿਖਦੇ ਹੋ।